ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਮੋਦੀ ਨੇ UCC ਦਾ ਕੀਤਾ ਜ਼ਿਕਰ, ਪਰ ਯੂਨੀਫਾਰਮ ਸਿਵਲ ਕੋਡ ਦੀ ਥਾਂ ਸੈਕੂਲਰ ਸਿਵਲ ਕੋਡ ਦੀ ਦਿੱਤੀ ਨਵੀਂ ਟਰਮ। ਵਨ ਨੇਸ਼ਨ ਵਨ ਇਲੈਕਸ਼ਨ ਨੂੰ ਦੱਸਿਆ ਸਮੇਂ ਦੀ ਮੰਗ। ਮੁੱਖ ਮੰਤਰੀ ਭਗਵੰਤ ਮਾਨ ਨੇ ਜਲੰਧਰ ਦੇ ਵਿੱਚ ਲਹਿਰਾਇਆ ਤਿਰੰਗਾ। ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਪੰਜਾਬੀਆਂ ਦੀਆਂ ਕੁਰਬਾਨੀਆਂ ਨੂੰ ਕੀਤਾ ਯਾਦ। ਖੁਸ਼ਹਾਲ ਪੰਜਾਬ ਦੇ ਲਈ ਪਾਣੀ ਨੂੰ ਬਚਾਉਣ ਦਾ ਦਿੱਤਾ ਸੁਨੇਹਾ। ਸੁਖਬੀਰ ਸਿੰਘ ਬਾਦਲ ਦਾ ਬਾਗੀਆਂ ਦੇ ਉੱਤੇ ਨਿਸ਼ਾਨਾ। ਬੋਲੇ, ਸਿੱਖ ਕੌਮ ਗੱਦਾਰਾਂ ਦੀ ਕਰੇ ਪਛਾਣ, ਛੋਟੀਆਂ ਚੌਧਰਾਂ ਕਰਕੇ ਵਿਕ ਗਏ ਨੇ ਇਹ ਲੋਕ, ਗੁਰੂ ਘਰਾਂ ਤੇ ਕਬਜ਼ੇ ਦੀਆਂ ਹੋ ਰਹੀਆਂ ਨੇ ਸਾਜ਼ਿਸ਼ਾਂ। ਆਜ਼ਾਦੀ ਦਿਹਾੜੇ ਮੌਕੇ ਕਿਸਾਨ ਜਥੇਬੰਦੀਆਂ ਦਾ ਪ੍ਰਦਰਸ਼ਨ। ਪੰਜਾਬ ਭਰ ਦੇ ਵਿੱਚ ਕੱਢੇ ਟਰੈਕਟਰ ਮਾਰਚ। MSP ਦੀ ਲੀਗਲ ਗਾਰੰਟੀ ਦੀ ਕੀਤੀ ਮੰਗ। ਅੰਮ੍ਰਿਤਸਰ ਦੇ ਗੁਰੂ ਕੀ ਬਡਾਲੀ ਦੇ ਵਿੱਚ ਨਿਸ਼ਾਨ ਸਾਹਿਬ ਪੁੱਟਣ ਦੇ ਮਾਮਲੇ 'ਚ ਪੁਲਿਸ ਨੇ ਦਰਜ ਕੀਤਾ ਕੇਸ। ਰੌਲੇ ਵਾਲੀ ਥਾਂ ਦੇ ਉੱਤੇ ਸਥਾਪਿਤ ਕੀਤਾ ਗਿਆ ਸੀ ਨਿਸ਼ਾਨ ਸਾਹਿਬ। ਖੰਨਾ 'ਚ ਮੰਦਿਰ 'ਚ ਹੋਈ ਬੇਅਦਬੀ ਦੇ ਮਾਮਲੇ 'ਚ ਐਕਸ਼ਨ। ਮੁਲਜ਼ਮਾਂ ਦੇ ਖਿਲਾਫ਼ ਬੇਅਦਬੀ ਦਾ ਕੇਸ ਕੀਤਾ ਗਿਆ ਦਰਜ। ਸਿਟੀ ਥਾਣੇ ਦੇ SHO ਨੂੰ ਕੀਤਾ ਗਿਆ ਸਸਪੈਂਡ। ਚੋਰੀ ਕਰਨਾ ਏ, ਮੁਲਜ਼ਮਾਂ ਨੇ ਕੀਤੀ ਸੀ ਬੇਅਦਬੀ। ਪ੍ਰਧਾਨ ਮੰਤਰੀ ਮੋਦੀ ਨੇ ਓਲੰਪਿਕਸ ਖਿਡਾਰੀਆਂ ਦੇ ਨਾਲ ਕੀਤੀ ਮੁਲਾਕਾਤ। ਮੈਡਲ ਜਿੱਤਣ ਦੇ ਉੱਤੇ ਦਿੱਤੀ ਵਧਾਈ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਨੇ 5 ਬ੍ਰੌਂਜ਼ ਤੇ 1 ਸਿਲਵਰ ਮੈਡਲ ਕੀਤਾ ਹੈ ਦੇਸ਼ ਦੇ ਨਾਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਫਰਕ ਤਾਂ ਪੈਂਦਾ ਹੈ ਲੈ ਕੇ। ਜਦੋਂ ਦੇਸ਼ ਨੇ ਬਹੁਤ ਸਾਰੀਆਂ ਕੁਰਬਾਨੀਆਂ ਤੋਂ ਬਾਅਦ ਉਹ ਦਿਨ ਦੇਖਿਆ ਹੋਵੇ ਜਿਸ ਨੂੰ ਅਸੀਂ ਆਜ਼ਾਦੀ ਕਹਿੰਦੇ ਹਾਂ, ਜਦੋਂ ਬਹੁਤ ਸਾਰੇ ਸੰਘਰਸ਼ਾਂ ਤੋਂ ਜਿੱਤ ਤੋਂ ਬਾਅਦ ਦਿਨ ਆਇਆ ਹੋਵੇ ਜਿਸ ਨੂੰ ਅਸੀਂ ਆਜ਼ਾਦੀ ਦਾ ਦਿਹਾੜਾ ਕਹਿੰਦੇ ਹਾਂ, ਔਰ ਉਸ ਸੈਲੀਬ੍ਰੇਸ਼ਨ ਦਾ ਅਸਰ ਪੂਰੇ ਦੇਸ਼ ਦੇ ਵਿੱਚ ਨਜ਼ਰ ਆ ਰਿਹਾ ਹੋਵੇ, ਫਿਰ ਫਰਕ ਤਾਂ ਪੈਂਦਾ ਹੈ। ਉਸ ਆਜ਼ਾਦੀ ਦੀ ਕੀਮਤ ਨੂੰ ਦੇਸ਼ਵਾਸੀ ਸਮਝਦੇ ਨੇ, ਇਹ ਆਪਾਂ ਜ਼ਰੂਰ ਕਹਿ ਸਕਦੇ ਹਾਂ। ਫਰਕ ਤਾਂ ਪੈਂਦਾ ਇਹਦੇ ਵਿੱਚ। ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਆਜ਼ਾਦੀ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਅਤੇ ਸ਼ੁਰੂਆਤ ਅੱਜ ਪ੍ਰਧਾਨ ਮੰਤਰੀ ਜਦੋਂ ਲਾਲ ਕਿਲੇ ਤੋਂ ਬੋਲ ਰਹੇ ਸਨ ਉੱਥੋਂ ਹੀ ਅਸੀਂ ਕਰਨ ਜਾ ਰਹੇ ਹਾਂ। ਲਾਲ ਕਿਲੇ ਦੀ ਫਸੀਲ ਤੋਂ ਪ੍ਰਧਾਨ ਮੰਤਰੀ ਮੋਦੀ ਨੇ ਸੈਕੂਲਰ ਸਿਵਲ ਕੋਡ ਨੂੰ ਦੇਸ਼ ਦੀ ਜ਼ਰੂਰਤ ਦੱਸਿਆ। ਪ੍ਰਧਾਨ ਮੰਤਰੀ ਨੇ ਕਿਹਾ ਕਿ ਅੱਜ ਸਾਡੇ ਦੇਸ਼ ਨੂੰ ਕਮਿਊਨਲ ਨਹੀਂ ਬਲਕਿ ਇੱਕ ਸੈਕੂਲਰ ਸਿਵਲ ਕੋਡ ਦੀ ਜ਼ਰੂਰਤ ਹੈ। ਜਿਸ ਸਿਵਲ ਕੋਡ ਦਾ ਅਸੀਂ ਪਲਾਨ ਬਣਾ ਰਹੇ ਹਾਂ ਉਹ ਕਮਿਊਨਲ ਸਿਵਲ ਕੋਡ ਹੈ। ਸਮੇਂ ਦੀ ਇਹ ਮੰਗ ਹੈ ਕਿ ਦੇਸ਼ ਦੇ ਵਿੱਚ ਇੱਕ ਸੈਕੂਲਰ ਸਿਵਲ ਕੋਡ ਹੋਵੇ। ਇਸ ਦੇ ਨਾਲ ਹੀ ਸਾਨੂੰ ਧਰਮ ਦੇ ਆਧਾਰ ਦੇ ਉੱਤੇ ਭੇਦਭਾਵ ਤੋਂ ਮੁਕਤੀ ਮਿਲੇਗੀ। ਅਬ ਸਮੇਂ ਕੀ ਮੰਗ ਹੈ ਕਿ ਦੇਸ਼ ਮੇਂ ਇੱਕ ਸੈਕੂਲਰ ਸਿਵਲ ਕੋਡ ਹੋ। ਹਮਨੇ ਕਮਿਊਨਲ ਸਿਵਲ ਕੋਡ ਮੇਂ 75 ਸਾਲ ਬਿਤਾਏ ਹੈ, ਅਬ ਹਮੇਂ ਸੈਕੂਲਰ ਸਿਵਲ ਕੋਡ ਕੀ ਤਰਫ ਜਾਣਾ ਹੋਗਾ, ਔਰ ਤਬ ਜਾ ਕਰਕੇ ਦੇਸ਼ ਮੇਂ ਧਰਮ ਕੇ ਆਧਾਰ ਪਰ ਜੋ ਭੇਦਭਾਵ ਹੋ ਰਹੇ ਹੈ, ਸਾਮਾਨਯ ਨਾਗਰਿਕ ਕੋ ਜੋ ਦੂਰੀ ਮਹਿਸੂਸ ਹੋਤੀ ਹੈ, ਉਸਸੇ ਹਮੇਂ ਮੁਕਤੀ ਮਿਲੇਗੀ। ਇਹ ਪਹਿਲੀ ਵਾਰ ਨਹੀਂ ਹੈ ਜਦੋਂ PM ਮੋਦੀ ਨੇ ਸਮਾਨ ਨਾਗਰਿਕ ਸੰਹਿਤਾ ਨੂੰ ਦੇਸ਼ ਭਰ ਦੀ ਜ਼ਰੂਰਤ ਦੱਸਿਆ ਹੈ। ਸੈਕੂਲਰ ਸਿਵਲ ਕੋਡ ਜਾਂ ਯੂਨੀਫਾਰਮ ਸਿਵਲ ਕੋਡ ਜਾਂ ਸਮਾਨ ਨਾਗਰਿਕ ਸੰਹਿਤਾ, ਯਾਨੀ ਸਾਰੇ ਧਰਮਾਂ ਦੇ ਲਈ ਇੱਕ ਹੀ ਕਾਨੂੰਨ। ਆਸਾਨ ਭਾਸ਼ਾ ਦੇ ਵਿੱਚ ਕਹੀਏ ਤਾਂ ਇੱਕ ਦੇਸ਼ ਇੱਕ ਕਾਨੂੰਨ। ਹੁਣ ਵਿਆਹ, ਤਲਾਕ, ਗੋਦ ਲੈਣ ਦੇ ਨਿਯਮ, ਉੱਤਰ ਅਧਿਕਾਰੀ, ਜਾਇਦਾਦਾਂ ਦੇ ਨਾਲ ਜੁੜੇ ਮਾਮਲਿਆਂ ਦੇ ਲਈ ਸਾਰੇ ਧਰਮਾਂ ਦੇ ਵਿੱਚ ਵੱਖ ਵੱਖ ਕਾਨੂੰਨ ਨੇ। ਸਮਾਨ ਨਾਗਰਿਕ ਸੰਹਿਤਾ ਆਉਂਦੀ ਹੈ ਤਾਂ ਫਿਰ ਸਾਰਿਆਂ ਦੇ ਲਈ ਇੱਕੋ ਜਿਹੇ ਕਾਨੂੰਨ ਹੋ ਜਾਣਗੇ, ਫਿਰ ਚਾਹੇ ਉਹ ਕਿਸੇ ਵੀ ਧਰਮ ਜਾਂ ਜਾਤ ਦਾ ਕਿਉਂ ਨਾ ਹੋਵੇ। ਸੁਪਰੀਮ ਕੋਰਟ ਵੀ ਕਈ ਫੈਸਲਿਆਂ 'ਚ ਸਮਾਨ ਨਾਗਰਿਕ ਸੰਹਿਤਾ ਦੀ ਜ਼ਰੂਰਤ ਦੱਸ ਚੁੱਕਿਆ ਹੈ। ਤਾਂ ਬਾਕੀ ਸੈਕੂਲਰ ਸਿਵਲ ਕੋਡ ਆਉਂਦਾ ਹੈ ਜਾਂ ਨਹੀਂ ਆਉਂਦਾ, ਤਾਂ ਇਸ ਦੇ ਉੱਤੇ ਕੀ ਰਾਏ ਬਣਦੀ ਹੈ ਸਾਰੀਆਂ ਧਿਰਾਂ ਦੀ, ਉਹ ਦੇਖਣਾ ਹੋਏਗਾ।
ਹੁਣ ਅੱਗੇ ਵੱਧਦੇ ਹਾਂ ਤੇ ਗੱਲ ਅਕਾਲੀ ਦਲ ਦੀ। ਅਕਾਲੀ ਦਲ ਦੇ ਵਿੱਚ ਜਾਰੀ ਘਮਸਾਣ ਦੇ ਵਿਚਾਲੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਖੁੱਲ੍ਹ ਕੇ ਸਟੇਜ ਤੋਂ ਬੋਲਦੇ ਹੋਏ ਨਜ਼ਰ ਆਏ। ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਸਾਡੇ ਲਈ ਸਰਕਾਰ ਜ਼ਰੂਰੀ ਨਹੀਂ, ਦੇਸ਼ ਦੀ ਤਰੱਕੀ ਜ਼ਰੂਰੀ ਹੈ। ਮੈਂ ਤੁਹਾਡੇ ਨਾਲ ਪਹਿਲੇ ਵੀ ਵਚਨ ਕੀਤਾ ਤੇ ਹੁਣ ਵੀ ਕਰਦਾ ਹਾਂ, ਮੈਂ ਜ਼ਿੰਦਗੀ ਵਿੱਚ ਸਾਡੇ ਵਾਸਤੇ ਕੋਈ ਸਰਕਾਰ ਜ਼ਰੂਰੀ ਨਹੀਂ, ਕੌਮ ਦੀ ਚੜ੍ਹਦੀ ਕਲਾ ਜ਼ਰੂਰੀ ਹੈ, ਪੰਜਾਬ ਦੀ ਚੜ੍ਹਦੀ ਕਲਾ ਜ਼ਰੂਰੀ ਹੈ ਤੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਜ਼ਰੂਰੀ ਹੈ। ਬੀਜੇਪੀ ਅਤੇ ਆਰਐਸਐਸ ਵੀ ਸੁਖਬੀਰ ਸਿੰਘ ਬਾਦਲ ਦੇ ਨਿਸ਼ਾਨੇ ਉੱਤੇ ਰਹੇ ਤੇ ਉਹਨਾਂ ਨੇ ਸਿੱਖ ਭਾਈਚਾਰੇ ਦੀਆਂ ਸੰਸਥਾਵਾਂ ਦੇ ਉੱਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ। ਆਰਐਸਐਸ ਨੇ ਕਬਜ਼ਾ ਕਰ ਲਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਸੁਪਰੀਮ ਪਾਰਲੀਮੈਂਟ, ਇਸ ਸੁਪਰੀਮ ਪਾਰਲੀਮੈਂਟ ਨੂੰ ਤੋੜ ਦਿੱਤਾ, ਹਰਿਆਣਾ ਅਲੱਗ ਕਰ ਦਿੱਤਾ। ਉੱਥੇ ਐਸਜੀਪੀਸੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਵੀ ਪੰਥ ਨੂੰ ਕਮਜ਼ੋਰ ਕਰਨ ਦੀਆਂ ਸਾਜ਼ਿਸ਼ਾਂ ਦੇ ਇਲਜ਼ਾਮ ਲਗਾਏ। ਉਸ ਓਡ ਆ ਕਮੇਟੀ ਦੇ ਵਿੱਚ ਆਰਐਸਐਸ ਦੇ ਜਿਹੜੇ ਮੈਂ 22 ਨੇਮ ਤੁਹਾਨੂੰ ਦੱਸ ਸਕਦਾ, ਆ ਅੰਬਾਲੇ ਤੋਂ ਜਿਹੜੇ ਨੋਮੀਨੇਟ ਕੀਤੇ ਉਹ ਸਾਰੇ ਆਰਐਸਐਸ ਦੇ ਏਜੰਟ ਆ। ਕਾਬਲੇ ਗੌਰ ਹੈ ਕਿ ਪ੍ਰੇਮ ਸਿੰਘ ਚੰਦੂਮਾਜਰਾ ਤੇ ਸੁਖਬੀਰ ਸਿੰਘ ਢੀਂਡਸਾ ਸਣੇ ਕਈ ਆਗੂਆਂ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਚੁੱਕੇ ਨੇ, ਜਿਸ ਤੋਂ ਬਾਅਦ 9 ਆਗੂਆਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ। ਇਸ ਪੂਰੇ ਵਿਵਾਦ ਦੇ ਵਿਚਾਲੇ ਸੁਖਬੀਰ ਸਿੰਘ ਬਾਦਲ ਪਹਿਲੀ ਵਾਰ ਖੁੱਲ੍ਹ ਕੇ ਬੋਲੇ ਅਤੇ ਬਾਗੀਆਂ ਦੇ ਨਾਲ ਨਾਲ ਬੀਜੇਪੀ ਨੂੰ ਵੀ ਨਿਸ਼ਾਨੇ ਤੇ ਲਿਆ। ਤਾਂ ਸੁਖਬੀਰ ਸਿੰਘ ਬਾਦਲ, ਕਿਉਂਕਿ ਉਹਨਾਂ ਦੀ ਪ੍ਰਧਾਨਗੀ ਨੂੰ ਲੈ ਕੇ ਬਾਗੀਆਂ ਦੇ ਵੱਲੋਂ ਸਵਾਲ ਚੁੱਕੇ ਗਏ ਸਨ, ਬਾਗੀਆਂ ਨੂੰ ਪਾਰਟੀ ਤੋਂ ਬਾਹਰ ਕਰ ਦਿੱਤਾ ਗਿਆ, ਪਰ ਸੁਖਬੀਰ ਸਿੰਘ ਬਾਦਲ ਦੇ ਨਿਸ਼ਾਨੇ ਦੇ ਉੱਤੇ ਸਿਰਫ ਬਾਗੀ ਨਹੀਂ ਬਲਕਿ ਬੀਜੇਪੀ ਵੀ ਹੈ। ਖੈਰ, ਜਦੋਂ ਅੰਦਰੂਨੀ ਕਲੇਸ਼ ਦੇ ਵਿਚਾਲੇ ਖੁੱਲ੍ਹ ਕੇ ਬੋਲੇ ਪਾਰਟੀ ਦੇ ਪ੍ਰਧਾਨ ਤੇ ਸਭ ਦੇ ਵਿਚਾਲੇ ਬਾਗੀਆਂ ਤੇ ਨਿਸ਼ਾਨਾ ਹੋਵੇ ਫਿਰ ਫਰਕ ਤਾਂ ਪੈਂਦਾ ਹੈ। ਉਧਰ MSP ਦੀ ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ ਕਿਸਾਨਾਂ ਨੇ ਸੂਬੇ ਭਰ ਦੇ ਵਿੱਚ ਟਰੈਕਟਰ ਮਾਰਚ ਕੱਢੇ। ਟਰੈਕਟਰ ਮਾਰਚ ਦੇ ਵਿੱਚ ਸ਼ਾਮਲ ਕਿਸਾਨਾਂ ਨੇ ਟਰੈਕਟਰਾਂ ਦੇ ਉੱਤੇ ਕੌਮੀ ਝੰਡੇ ਤੇ ਕਿਸਾਨੀ ਝੰਡੇ ਦੋਵੇਂ ਲਗਾਏ ਹੋਏ ਸਨ। ਟਰੈਕਟਰ ਮਾਰਚ ਦਾ ਵੱਖ ਵੱਖ ਜ਼ਿਲ੍ਹਿਆਂ ਦੇ ਵਿੱਚ ਕਿਸਾਨ ਆਗੂਆਂ ਨੇ ਸਵਾਗਤ ਕੀਤਾ। ਅੰਮ੍ਰਿਤਸਰ 'ਚ ਖੁਦ ਕਿਸਾਨ ਆਗੂ ਸਰਵਨ ਸਿੰਘ ਪੰਧੀਰ ਵੀ ਟਰੈਕਟਰ ਮਾਰਚ ਦੇ ਵਿੱਚ ਸ਼ਾਮਿਲ ਹੋਏ। ਦੇਖੋ, ਦੋ ਗੱਲਾਂ, ਇੱਕ ਤਾਂ MSP ਲੀਗਲ ਗਰੰਟੀ ਕਾਨੂੰਨ ਬਣਾਇਆ ਜਾਵੇ, ਕਿਸਾਨ ਮਜ਼ਦੂਰ ਨੂੰ ਕਰਜ਼ਾ ਮੁਕਤ ਕੀਤਾ ਜਾਵੇ, ਨਰੇਗਾ 200 ਦਿਨ ਹੈਗੀ ਆ, ਭਾਰਤ WTO ਤੋਂ ਬਾਹਰ ਤੋਂ ਫਸਲੀ ਬੀਮਾ ਯੋਜਨਾ, ਦੇਖੋ ਫਸਲੀ ਬੀਮਾ। ਕਾਨੂੰਨੀ ਗਰੰਟੀ ਦੀ ਮੰਗ ਨੂੰ ਲੈ ਕੇ ਕਿਸਾਨ ਪਿਛਲੇ 6 ਮਹੀਨੇ ਤੋਂ ਕੇਂਦਰ ਸਰਕਾਰ ਦੇ ਖਿਲਾਫ ਅੰਦੋਲਨ ਕਰ ਰਹੇ ਨੇ ਅਤੇ ਸ਼ੰਭੂ ਬਾਰਡਰ ਦੇ ਉੱਤੇ ਡੇਰਾ ਲਗਾ ਕੇ ਬੈਠੇ ਨੇ। ਕਿਸਾਨ ਯਾਦ ਨਹੀਂ ਹੋਇਆ, ਇਹ ਸਰਕਾਰ ਅੰਗਰੇਜ਼ਾਂ ਨਾਲੋਂ ਭੈੜੀ ਸਰਕਾਰ ਆ, ਕਿਸਾਨ ਮਜ਼ਦੂਰ ਕੋਈ ਯਾਦ ਨਹੀਂ ਗਾ, ਸਾਰੇ ਕਿਸਾਨਾਂ ਮਜ਼ਦੂਰਾਂ ਬੁਰਾ ਹਾਲ ਆ, ਹਰੇਕ ਥਾਂ ਕੋਈ ਝੰਡੇ ਚੱਕੀ ਫਿਰਦਾ, ਕੋਈ ਨਾ ਸਰਕਾਰ ਸੁਣਦੀ ਹੈ ਨਾ ਕੋਈ ਅਫਸਰ ਸੁਣਦਾ। ਉੱਥੇ ਕਿਸਾਨਾਂ ਦੇ ਮਾਰਚ ਦੇ ਚੱਲਦੇ ਪੁਲਿਸ ਵੀ ਬੁਰੀ ਤਰ੍ਹਾਂ ਅਲਰਟ ਮੋਡ ਦੇ ਉੱਤੇ ਰਹੀ। ਕਿਸਾਨ ਆਗੂਆਂ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਕਿ ਆਮ ਲੋਕਾਂ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਉਧਰ ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲੈਣ ਵਾਲੇ ਭਾਰਤੀ ਖਿਡਾਰੀਆਂ ਤੋਂ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ। ਦੇਸ਼ ਦਾ ਮਾਣ ਵਧਾਉਣ ਵਾਲੇ ਇਹਨਾਂ ਪਲੇਅਰਸ ਨੂੰ ਸੁਤੰਤਰਤਾ ਦਿਵਸ ਦੇ ਮੌਕੇ ਦੇ ਉੱਤੇ ਲਾਲ ਕਿਲੇ ਦੇ ਹੋਏ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਗਿਆ ਸੀ। ਇਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਆਪਣੀ ਰਿਹਾਇਸ਼ ਦੇ ਉੱਤੇ ਇਹਨਾਂ ਐਥਲੀਟਸ ਦੇ ਨਾਲ ਮੁਲਾਕਾਤ ਕੀਤੀ। ਇਸ ਦਾ ਇੱਕ ਵੀਡੀਓ ਵੀ ਸਾਹਮਣੇ ਆਇਆ ਜਿਸ ਦੇ ਵਿੱਚ ਖਿਡਾਰੀ ਪ੍ਰਧਾਨ ਮੰਤਰੀ ਦੇ ਨਾਲ ਆਪਣਾ ਤਜਰਬਾ ਸਾਂਝਾ ਕਰ ਰਹੇ ਨੇ। ਇਸ ਵਾਰ ਭਾਰਤ ਦੇ ਵੱਲੋਂ 117 ਖਿਡਾਰੀਆਂ ਨੇ ਪੈਰਿਸ ਓਲੰਪਿਕ ਦੇ ਵਿੱਚ ਹਿੱਸਾ ਲਿਆ ਸੀ ਤੇ ਪੈਰਿਸ ਓਲੰਪਿਕ 'ਚ ਭਾਰਤ ਨੇ 6 ਮੈਡਲ ਜਿੱਤੇ ਨੇ। ਪ੍ਰਧਾਨ ਮੰਤਰੀ ਨੇ ਸਭ ਤੋਂ ਪਹਿਲਾਂ ਮੈਡਲ ਲੈ ਕੇ ਆਉਣ ਵਾਲੇ ਖਿਡਾਰੀਆਂ ਦੇ ਨਾਲ ਮੁਲਾਕਾਤ ਕੀਤੀ ਅਤੇ ਫੋਟੋ ਵੀ ਖਿਚਵਾਈ। ਇਸ ਤੋਂ ਬਾਅਦ ਬਾਕੀ ਪਲੇਅਰਸ ਦੇ ਨਾਲ ਵੀ ਮਿਲੇ ਅਤੇ ਉਹਨਾਂ ਦਾ ਹੌਸਲਾ ਵੀ ਵਧਾਇਆ। ਦੇਸ਼ ਨੂੰ ਸ਼ੂਟਿੰਗ ਦੇ ਵਿੱਚ 2 ਮੈਡਲ ਦਿਵਾਉਣ ਵਾਲੀ ਮਨੂ ਭਾਕਰ ਨੇ ਪ੍ਰਧਾਨ ਮੰਤਰੀ ਨੂੰ 에ਅਰ ਪਿਸਟਲ ਗਿਫਟ ਕੀਤੀ ਹੈ। ਇਸ ਦੇ ਇਲਾਵਾ ਭਾਰਤੀ ਹਾਕੀ ਟੀਮ ਨੇ ਪ੍ਰਧਾਨ ਮੰਤਰੀ ਨੂੰ ਹਾਕੀ ਸਟਿਕ ਦੇ ਨਾਲ ਸਾਰੇ ਖਿਡਾਰੀਆਂ ਦੇ ਵੱਲੋਂ ਸਿਗਨੇਚਰ ਜਰਸੀ ਗਿਫਟ ਕੀਤੀ। ਦੱਸ ਦਈਏ,
ਜਦਕਿ ਪੁਰਸ਼ ਹਾਕੀ ਟੀਮ ਨੇ ਪੈਰਿਸ ਓਲੰਪਿਕ ਦੇ ਵਿੱਚ ਲਗਾਤਾਰ ਦੂਜੀ ਵਾਰ ਬ੍ਰੌਂਜ਼ ਮੈਡਲ ਜਿੱਤਿਆ ਹੈ। ਨੀਰਜ ਚੋਪੜਾ ਅਤੇ ਸਟਾਰ ਸ਼ਟਲਰ ਪੀ ਵੀ ਸਿੰਧੂ ਪ੍ਰਧਾਨ ਮੰਤਰੀ ਮੋਦੀ ਦੀ ਰਿਹਾਇਸ਼ ਦੇ ਉੱਤੇ ਹੋਣ ਵਾਲੇ ਪ੍ਰੋਗਰਾਮ ਦੇ ਵਿੱਚ ਸ਼ਾਮਿਲ ਨਹੀਂ ਹੋਏ। ਨੀਰਜ ਨੇ ਪੈਰਿਸ ਦੇ ਵਿੱਚ ਜੈਵਲਿਨ 'ਚ ਸਿਲਵਰ ਮੈਡਲ ਜਿੱਤ ਕੇ ਲਗਾਤਾਰ ਦੂਜਾ ਓਲੰਪਿਕ ਮੈਡਲ ਜਿੱਤਿਆ ਸੀ। ਤਾਂ ਪੈਰਿਸ ਓਲੰਪਿਕ ਦੇ ਖਿਡਾਰੀਆਂ ਦੀ ਖੂਬ ਚਰਚਾ ਹੈ। ਪੈਰਿਸ ਓਲੰਪਿਕ ਖਤਮ ਹੋ ਚੁੱਕੇ ਨੇ ਅਤੇ ਇਸ ਵਾਰ ਦੇਸ਼ ਦੀ ਝੋਲੀ ਦੇ ਵਿੱਚ 6 ਮੈਡਲ ਆਏ ਨੇ, 5 ਬ੍ਰੌਂਜ਼ ਨੇ ਅਤੇ 1 ਸਿਲਵਰ। ਅੱਗੇ ਵੱਧਦੇ ਅਤੇ ਵਾਰੀ ਅੱਜ ਦੇ ਸਵਾਲ ਦੀ, ਅੱਜ ਦਾ ਸਵਾਲ ਓਲੰਪਿਕ ਦੇ ਨਾਲ ਹੀ ਜੁੜਿਆ ਹੋਇਆ ਪੁੱਛ ਰਹੇ ਹਾਂ, ਕਿਉਂਕਿ ਓਲੰਪਿਕ ਦੇ ਖਿਡਾਰੀਆਂ ਨੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ, ਇਸ ਕਰਕੇ ਇਸ ਮੁੱਦੇ ਨਾਲ ਜੁੜਿਆ ਹੋਇਆ ਸਵਾਲ। ਅਤੇ ਸਵਾਲ ਹੈ ਕਿ ਓਲੰਪਿਕਸ ਦੇ ਵਿੱਚ ਸਭ ਤੋਂ ਵੱਧ ਗੋਲਡ ਮੈਡਲ ਕਿਹੜੇ ਦੇਸ਼ ਦੇ ਕੋਲ ਨੇ? 4 ਆਪਸ਼ਨਸ ਤੁਹਾਡੇ ਸਾਹਮਣੇ ਨੇ, ਅਮਰੀਕਾ, ਰੂਸ, ਬ੍ਰਿਟੇਨ, ਚੀਨ। ਇਹਨਾਂ ਦੇ ਵਿੱਚ ਸਭ ਤੋਂ ਵੱਧ ਗੋਲਡ ਮੈਡਲ ਹੁਣ ਤੱਕ ਟੋਟਲ ਜੇਕਰ ਕੀਤੇ ਜਾਣ ਕਿ ਕਿੰਨੇ ਗੋਲਡ ਮੈਡਲ ਨੇ ਕਿਹੜੇ ਦੇਸ਼ ਦੇ ਕੋਲ, ਅਤੇ ਸਭ ਤੋਂ ਵੱਧ ਗੋਲਡ ਮੈਡਲ ਕਿਹੜੇ ਦੇਸ਼ ਦੇ ਕੋਲ ਨੇ? ਜਿਵੇਂ ਭਾਰਤ ਦੇ ਕੋਲ ਇਸ ਸਮੇਂ ਕਿੰਨੇ ਮੈਡਲ ਨੇ? ਭਾਰਤ ਦੇ ਕੋਲ ਟੋਟਲ 10 ਗੋਲਡ ਮੈਡਲ ਨੇ, 8 ਹਾਕੀ ਦੇ ਔਰ 1 ਸ਼ੂਟਿੰਗ ਦਾ ਅਤੇ 1 ਜੈਵਲਿਨ ਥਰੋ ਦੇ ਵਿੱਚ ਜਿਹੜਾ ਨੀਰਜ ਚੋਪੜਾ ਦਾ ਆਇਆ। ਤਾਂ ਟੋਟਲ 10 ਨੇ। ਮੈਂ ਪੂਰੇ ਇਤਿਹਾਸ ਦਾ ਜ਼ਿਕਰ ਕਰ ਰਿਹਾ, ਸਿਰਫ ਇਸ ਓਲੰਪਿਕ ਦਾ ਨਹੀਂ ਬਲਕਿ ਪੂਰੇ ਇਤਿਹਾਸ ਦਾ ਹੁਣ ਤੱਕ ਸਭ ਤੋਂ ਵੱਧ ਗੋਲਡ ਮੈਡਲ ਕਿਹੜੇ ਦੇਸ਼ ਦੇ ਕੋਲ? ਅਗਲੀ ਖਬਰ ਦਾ ਰੁੱਖ ਕਰਦੇ ਹਾਂ। ਗੁਰੂ ਦੀ ਬਡਾਲੀ ਦੇ ਵਿੱਚ ਨਿਸ਼ਾਨ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਚ ਪੁਲਿਸ ਦਾ ਐਕਸ਼ਨ ਵੇਖਣ ਨੂੰ ਮਿਲਿਆ ਅਤੇ ਪੁਲਿਸ ਨੇ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਕੇਸ ਦਰਜ ਕਰ ਲਿਆ। ਰੌਲੇ ਵਾਲੀ ਥਾਂ ਦੇ ਉੱਤੇ ਨਿਸ਼ਾਨ ਸਾਹਿਬ ਸਥਾਪਿਤ ਕੀਤਾ ਗਿਆ ਸੀ। ਕੁਝ ਲੋਕਾਂ ਨੇ ਨਿਸ਼ਾਨ ਸਾਹਿਬ ਪੁੱਟ ਦਿੱਤਾ, ਟਰੈਕਟਰ ਦੇ ਨਾਲ ਪੁੱਟ ਦਿੱਤਾ ਗਿਆ ਅਤੇ ਨਿਸ਼ਾਨ ਸਾਹਿਬ ਪੁੱਟਣ ਤੋਂ ਬਾਅਦ ਲੋਕਾਂ ਦੇ ਅੰਦਰ ਗੁੱਸਾ ਵੀ ਨਜ਼ਰ ਆਇਆ। ਪਿੰਡ ਦੇ ਕੁਝ ਲੋਕਾਂ 'ਤੇ ਨਿਸ਼ਾਨ ਸਾਹਿਬ ਪੁੱਟਣ ਦਾ, ਬੇਅਦਬੀ ਕਰਨ ਦਾ ਇਲਜ਼ਾਮ ਲੱਗਿਆ। ਥੋੜ੍ਹੀ ਦੇਰ ਪਹਿਲਾਂ ਅਸੀਂ ਗੱਲਬਾਤ ਕੀਤੀ SHO ਚੈਰਿਟਾ ਦੇ, ਉਹਨਾਂ ਦੇ ਵੱਲੋਂ ਕਿਹਾ ਗਿਆ ਕਿ 4 ਲੋਕਾਂ ਦੇ ਖਿਲਾਫ ਬਾਈ ਨੇਮ ਪਰਚਾ ਦਰਜ ਕੀਤਾ ਗਿਆ, ਬੇਅਦਬੀ ਦੀਆਂ ਧਾਰਾਵਾਂ ਜੋੜੀਆਂ ਗਈਆਂ ਨੇ ਔਰ ਇਸ ਪੂਰੇ ਮਾਮਲੇ 'ਚ ਐਕਸ਼ਨ ਕੀਤਾ ਜਾ। ਉਹਨਾਂ ਨੇ ਬਹੁਤ ਮਾੜਾ ਕੰਮ ਕੀਤਾ ਵਾ। ਅਸੀਂ ਸਾਰੀ ਜਥੇਬੰਦੀਆਂ ਸਾਰੇ ਇਸਦਾ ਵਿਰੋਧ ਕਰਦੇ ਹਾਂ ਅਤੇ ਇਹਨਾਂ ਨੇ ਇੱਥੋਂ ਤੱਕ ਕੀਤਾ ਵੀ ਸਾਡੇ ਜਿੱਥੇ ਮੁੱਖ ਸੇਵਾਦਾਰ ਸੀ ਉਹਨਾਂ ਦੇ ਸ਼ਸਤਰ ਵੀ ਲੈ ਗਏ ਆ, ਜਿਹੜੇ ਨਾਲ ਉਹਨਾਂ ਮਾਰਕੁੱਟ ਕੀਤੀ। ਇੱਥੋਂ ਤੱਕ ਗੁਰੂ ਮਹਾਰਾਜ ਦੇ ਪੋਥੀਆਂ ਸੀ ਇੱਥੇ ਰੱਖੀਆਂ, ਜਿਹੜੇ ਬਾਣੀ ਪੜ੍ਹਦੇ ਸੀ ਉਹ ਵੀ ਇਹ ਨਾਲ ਹੀ ਲੈ ਕੇ ਦਰਿੰਦੇ। ਅਸੀਂ ਇਹ ਦਰਿੰਦਿਆਂ ਨੂੰ ਵੱਧ ਤੋਂ ਵੱਧ ਕਿਹਦੇ ਵਿੱਚ ਗ੍ਰਿਫਤਾਰ ਕੀਤਾ ਜਾਵੇ, ਜਿੰਨੇ ਵੀ ਹੈਗੇ ਸਾਰੇ ਦੋਸ਼ੀ ਫੜੇ ਜਾਣ। ਇਹ ਨਿਸ਼ਾਨ ਸਾਹਿਬ ਦੀ ਕੁਝ ਲੋਕਾਂ ਵੱਲੋਂ ਜਿਹੜਾ ਨਿਸ਼ਾਨ ਸਾਹਿਬ ਸੀਗਾ ਉਹਨੂੰ ਹਟਾਇਆ ਗਿਆ, ਉਹਦੇ ਖਿਲਾਫ਼ ਬਣਦੀ ਕਾਰਵਾਈ, ਜਿਹੜਾ ਪੁਰਾਣਾ 295 ਦਾ ਸੀਗਾ ਧਾਰਾ, ਉਹਨੂੰ ਆਪਾਂ 298 ਅਤੇ 324 ਦੇ ਵਿੱਚ ਆਪਾਂ ਪਰਚਾ ਦਰਜ ਕਰਕੇ 4 ਬੰਦਿਆਂ ਖਿਲਾਫ਼ ਅਤੇ ਕੁਝ ਪਛਾਤੇ ਵਿਅਕਤੀ ਆ ਉਹਨਾਂ ਖਿਲਾਫ਼ ਆਪਾਂ ਪਰਚਾ ਦਰਜ ਕੀਤਾ। ਅਤੇ ਕਾਰਪੋਰੇਸ਼ਨ ਵੱਲੋਂ ਕੋਈ ਕੰਪਲੇਂਟ ਨਹੀਂ ਸਾਡੇ ਕੋਲ, ਇਹ ਜਿਨ੍ਹਾਂ ਵੱਲੋਂ ਬਣਵਾਇਆ ਗਿਆ ਸੀਗਾ ਨਿਸ਼ਾਨ ਸਾਹਿਬ, ਉੱਥੇ ਇੱਕ ਬੰਦਾ ਇਹ ਵਿਅਕਤੀ ਕਹਿੰਦਾ ਉਹਦੇ ਵੱਲੋਂ ਕੰਪਲੇਂਟ ਆਈ ਹੈ, ਉਹਦੇ ਬਿਹਾਫ 'ਤੇ ਆਪਾਂ ਪਰਚਾ ਦਰਜ ਕਰਦੇ। ਉਹ ਉਹਨਾਂ ਦਾ ਕਾਰਪੋਰੇਸ਼ਨ ਦਾ ਮੈਟਰ ਹੈਗਾ, ਉਹ ਕਲੀਅਰ ਕਰ ਸਕਦੇ ਇਸ ਚੀਜ਼ ਨੂੰ। ਉੱਥੋਂ ਦੇ ਵਸਨੀਕ ਹੈਗੇ। ਅਗਲੀ ਖਬਰ ਦਾ ਰੁੱਖ ਕਰਦੇ ਹਾਂ। ਖਬਰ ਹੈ ਖੰਨਾ ਤੋਂ। ਖੰਨਾ ਦੇ ਵਿੱਚ ਸ਼ਿਵਪੁਰੀ ਮੰਦਿਰ ਦੇ ਵਿੱਚ ਚੋਰਾਂ ਨੇ ਸ਼ਿਵਲਿੰਗ ਨੂੰ ਖੰਡਿਤ ਕਰ ਦਿੱਤਾ, ਜਿਸ ਤੋਂ ਬਾਅਦ ਗੁੱਸੇ ਵਿੱਚ ਆਏ ਲੋਕਾਂ ਨੇ ਹਾਈਵੇ ਜਾਮ ਕਰ ਦਿੱਤਾ। ਦਰਅਸਲ ਚੋਰਾਂ ਨੇ ਸ਼ਿਵਲਿੰਗ ਦੇ ਵਿੱਚ ਲੱਗੇ ਚਾਂਦੀ ਨੂੰ ਚੋਰੀ ਕੀਤਾ ਅਤੇ ਜਦੋਂ ਸ਼ਿਵਲਿੰਗ ਦੇ ਵਿੱਚ ਲੱਗੀ ਚਾਂਦੀ ਨੂੰ ਉਖਾੜ ਰਹੇ ਸਨ ਤਾਂ ਉਸ ਸਮੇਂ ਸ਼ਿਵਲਿੰਗ ਵੀ ਖੰਡਿਤ ਹੋ ਗਿਆ। ਸਵੇਰੇ ਜਦੋਂ ਘਟਨਾ ਦਾ ਪਤਾ ਲੱਗਿਆ ਤਾਂ ਮੰਦਿਰ ਕਮੇਟੀ ਨਾਲ ਜੁੜੇ ਲੋਕਾਂ ਨੇ ਗੁੱਸੇ ਦੇ ਵਿੱਚ ਆ ਕੇ ਹਾਈਵੇ ਜਾਮ ਕਰ ਦਿੱਤਾ। ਰੋਡ ਜਾਮ ਦੀ ਖਬਰ ਮਿਲਦੀ ਹੀ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਦੇ ਭਰੋਸੇ ਬਾਅਦ ਲੋਕ ਸ਼ਾਂਤ ਹੋਏ ਅਤੇ ਫਿਰ ਹਾਈਵੇ ਨੂੰ ਬਹਾਲ ਕਰਵਾਇਆ ਗਿਆ। ਇੱਥੇ ਸਭ ਦੀ ਡਿਮਾਂਡ ਇਹ ਸੀ ਕਿ ਵੀ ਮੁਕੱਦਮੇ ਦੇ ਵਿੱਚ ਜਲਦ ਤੋਂ ਜਲਦ ਦੋਸ਼ੀਆਂ ਨੂੰ ਫੜਿਆ ਜਾਏ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੱਤਾ ਕਿ ਇੱਕ ਸਮਾਬੱਧ ਤਰੀਕੇ ਦੇ ਵਿੱਚ ਅਸੀਂ ਮੁਕੱਦਮੇ 'ਚ ਅੱਗੇ ਕਾਰਵਾਈ ਕਰਦੇ ਹੋਏ, ਸਾਡੇ ਕੋਲ ਕੁਝ ਲੀਡਸ ਵੀ ਹਨ ਜਿਨ੍ਹਾਂ 'ਤੇ ਅਸੀਂ ਕੰਮ ਕਰਦੇ ਹੋਏ ਜਲਦ ਤੋਂ ਜਲਦ ਮੁਕੱਦਮੇ ਦੇ ਵਿੱਚ ਦੋਸ਼ੀਆਂ ਨੂੰ ਫੜ ਕੇ ਉਹਨਾਂ ਦੇ ਖਿਲਾਫ਼ ਕਾਰਵਾਈ ਕੀਤੀ ਜਾਏਗੀ। ਪੁਲਿਸ ਨੇ ਬੇਅਦਬੀ ਦੀ ਧਾਰਾ ਇਸ ਮਾਮਲੇ 'ਚ ਜੋੜੀ ਹੈ ਜੋ ਮੰਗ ਕੀਤੀ ਜਾ ਰਹੀ ਸੀ। ਉੱਥੇ ਸਿਟੀ ਥਾਣਾ ਦੇ SHO ਨੂੰ ਵੀ ਸਸਪੈਂਡ ਕਰ ਦਿੱਤਾ ਗਿਆ।
ਉਹਨਾਂ ਦੇ ਮਨ 'ਚ ਇਹ ਸੀ ਕਿ ਐਸ ਐਚ ਓ ਨੇ ਇਹ ਅਤੇ ਇਸ ਤੋਂ ਪਹਿਲਾਂ ਵਾਲੇ ਦੋ ਵਾਰਦਾਤਾਂ ਦੇ ਵਿੱਚ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ, ਸੋ ਉਸ 'ਤੇ ਵੀ ਕਾਰਵਾਈ ਕਰਦੇ ਹੋਏ ਐਸ ਐਚ ਓ ਨੂੰ ਸਸਪੈਂਡ ਕਰਕੇ ਪੁਲਿਸ ਨੇ ਵੀ ਘਟਨਾ ਦੇ ਨਾਲ ਜੁੜਿਆ ਜੋ ਸੀ ਸੀ ਟੀ ਵੀ ਸਾਹਮਣੇ ਆਇਆ ਉਸ ਦੇ ਵਿੱਚ ਦੋ ਲੋਕ ਮੰਦਰ ਦੇ ਵਿੱਚ ਚੋਰੀ ਕਰਦੇ ਦਿਖਦੇ ਨੇ ਜਿਨ੍ਹਾਂ ਦੀ ਭਾਲ ਪੁਲਿਸ ਕਰ ਰਹੀ ਹੈ। ਟੈਰਿਸ ਪੂਰੇ ਮਾਮਲੇ ਦੇ ਵਿੱਚ ਸਿਆਸਤਦਾਨਾਂ ਦੀ ਐਂਟਰੀ ਵੀ ਹੋ ਚੁੱਕੀ ਸੀ, ਹਾਲਾਂਕਿ ਜਾਮ ਬਾਅਦ ਵਿੱਚ ਖੁਲਵਾ ਦਿੱਤਾ ਗਿਆ ਔਰ ਇਸ ਪੂਰੇ ਮਾਮਲੇ ਦੇ ਵਿੱਚ ਕੇਸ ਦਰਜ ਕਰ ਦਿੱਤਾ ਗਿਆ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਯਮੁਨਾਨਗਰ ਜ਼ਿਲ੍ਹੇ ਦੇ ਖਾਨੂਵਾਲਾ ਪਿੰਡ ਦੇ ਵਿੱਚ 4 ਦਿਨ ਦੇ ਅੰਦਰ ਹੜ੍ਹ ਨੇ ਦੂਜੀ ਵਾਰ ਤਬਾਹੀ ਮਚਾਈ। ਸੋਮ ਨਦੀ ਦਾ ਕੰਢਾ ਇੱਕ ਵਾਰ ਮੁੜ ਤੋਂ ਟੁੱਟ ਗਿਆ ਅਤੇ ਯਮੁਨਾਨਗਰ ਜ਼ਿਲ੍ਹੇ ਦੇ ਪਿੰਡ ਖਾਨੂਵਾਲਾ ਦੇ ਵਿੱਚ ਦੂਜੀ ਵਾਰ ਹੜ੍ਹ ਵਰਗੇ ਹਾਲਾਤ ਵੇਖਣ ਨੂੰ ਮਿਲੇ। ਨਦੀ ਦਾ ਪਾਣੀ ਕਈ ਪਿੰਡਾਂ ਦੇ ਵਿੱਚ ਵੜ ਚੁੱਕਿਆ ਹੈ। ਕੁਛ ਨਹੀਂ ਬਚਾ ਭਾਈ ਇਨਕਾ, ਕੁਛ ਵੀ ਇਤਨਾ ਨੁਕਸਾਨ ਹੈ, ਇੱਕ ਘਰ ਕਾ ਨਾ 10 ਲੱਖ ਰੁਪਏ ਕਾ ਨੁਕਸਾਨ ਹੈ ਕਮ ਸੇ ਕਮ। ਸਭ ਕੁਛ ਗਲ ਗਿਆ ਭਾਈ ਸਾਹਿਬ, ਵਾਸ਼ਿੰਗ ਮਸ਼ੀਨ ਕਿਆ, ਫ੍ਰਿਜ ਕਿਆ, ਸਾਰਾ ਕੁਛ ਗਲ ਗਿਆ ਭਾਈ, ਸਭ ਕੁਛ ਗਲ ਗਿਆ। ਨਦੀ ਦਾ ਪਾਣੀ ਪਿੰਡ ਦੇ ਵਿੱਚ ਇਸ ਕਦਰ ਵੜਿਆ ਕਿ ਲੋਕਾਂ ਨੂੰ ਘਰ ਦਾ ਸਾਰਾ ਸਮਾਨ ਚੁੱਕੇ ਛੱਤ ਤੇ ਰੱਖਣਾ ਪਿਆ। ਇਹ ਕਰੰਟ ਲੱਗਿਆ ਜੀ, ਇਨਵਰਟਰ ਦੇ ਅੰਦਰ ਪਾਣੀ ਆ ਗਿਆ ਸੀ, ਪਾਣੀ ਜਿਹੜਾ ਸੀ ਉਹ ਬਾਜੀ ਅੰਦਰ ਗਏ, ਅੰਬਰ ਸਵਾਈਆਂ ਪਰਿਵਾਰ ਵਹੀਂ ਪਕੜਿਆ ਫਿਰ ਉਹ ਮਾਰੀ, ਕਿਸੇ ਨੇ ਖਬਰਦਾਰ ਨਹੀਂ ਲਈ, ਕਿਹੜਾ ਤੁਸੀਂ ਕਿਹਾ ਉਹ ਤਬਾਹ ਹੋ ਗਏ, ਬਸ ਸਭ ਕੁਛ ਤਬਾਹ ਹੋ ਗਿਆ ਮਾਰਾ। ਅਜੇ 11 ਅਗਸਤ ਨੂੰ ਹੀ ਸੋਮ ਨਦੀ ਆਪਣੇ ਉਫਾਨ ਦੇ ਉੱਤੇ ਸੀ। ਬਿਲਾਸਪੁਰ ਅਤੇ ਛਛਰੌਲੀ ਦੇ ਵਿਚਾਲੇ 2 ਥਾਵਾਂ 'ਤੇ ਕਿਨਾਰੇ ਟੁੱਟੇ ਸਨ ਜਿਸ ਦੀ ਵਜ੍ਹਾ ਨਾਲ ਦਰਜਨਾਂ ਪਿੰਡ ਜਲ ਥਲ ਹੋ ਗਈ ਸੀ। ਖੈਰੇ ਤਬਾਹੀ ਜਿਸ ਤਰੀਕੇ ਨਾਲ ਦਰਿਆ ਮਚਾ ਰਿਹਾ, ਸਵਾਲ ਤਾਂ ਜ਼ਰੂਰ ਉੱਠਦਾ ਹੈ ਕਿ ਆਖਿਰ ਪ੍ਰਬੰਧ ਕਿਉਂ ਨਹੀਂ ਕੀਤੇ ਜਾ ਰਹੇ। ਖੈਰ ਜਦੋਂ ਕਿਸੇ ਇਲਾਕੇ ਦੇ ਵਿੱਚ 4 ਦਿਨਾਂ ਦੇ ਵਿੱਚ ਦੂਜੀ ਵਾਰ ਇੱਕੋ ਦਰਿਆ ਦੇ ਵਿੱਚੋਂ ਪਾਣੀ ਆ ਜਾਵੇ, ਲੋਕਾਂ ਨੂੰ ਦਿੱਕਤ ਹੋਵੇ, ਫਿਰ ਫਰਕ ਤਾਂ ਪੈਂਦਾ। ਹੁਣ ਖਬਰ ਤੁਹਾਨੂੰ ਸੰਗਰੂਰ ਤੋਂ ਦਿਖਾਵਾਂਗੇ ਅਤੇ ਗੱਲ ਘੱਗਰ ਦੀ ਹੋਏਗੀ। ਘੱਗਰ ਦਰਿਆ ਦਾ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈ ਅਤੇ ਵਾਟਰ ਲੈਵਲ ਖਤਰੇ ਦੇ ਨਿਸ਼ਾਨ ਤੋਂ ਸਿਰਫ ਕੁਝ ਫੁੱਟ ਹੀ ਹੁਣ ਹੇਠਾਂ ਰਹਿ ਗਿਆ। ਸੰਗਰੂਰ ਦੇ ਵਿੱਚ ਘੱਗਰ ਨਦੀ ਦਾ ਪਾਣੀ ਦਾ ਪੱਧਰ 744 ਫੁੱਟ ਹੈ ਅਤੇ ਖਤਰੇ ਦਾ ਨਿਸ਼ਾਨ 747 ਫੁੱਟ ਦਾ ਹੈ। ਸਥਾਨਕ ਵਿਧਾਇਕ ਵਰਿੰਦਰ ਗੋਇਲ ਅਤੇ DC ਪਾਣੀ ਦੇ ਪੱਧਰ ਦਾ ਜਾਇਜ਼ਾ ਲੈਣ ਪਹੁੰਚੇ। ਹਰਿਆਣਾ ਸਰਕਾਰ ਦਾ ਬਿਹੇਵੀਅਰ ਪਿਛਲੇ ਸਾਲਾਂ ਦੇ ਵਿੱਚ ਦੇਖਿਆ, ਕੋਈ ਕੋਆਪਰੇਟ ਨਹੀਂ ਕਰ ਰਹੇ, ਤਾਂ ਅਸੀਂ ਆਪਣੇ ਬੰਨ ਕਰੀਬ 4 ਕਰੋੜ ਰੁਪਏ ਦੀ ਲਾਗਤ ਦੇ ਨਾਲ ਘੱਗਰ ਦੇ ਦੋਹੇ ਪਾਸੇ 16 ਫੁੱਟ ਚੌੜੇ ਉਹ ਬੰਨ ਕੀਤੇ ਨੇ, ਬੜੇ ਮਜ਼ਬੂਤ ਕੀਤੇ। DC ਦਾਅਵਾ ਕਰ ਰਹੇ ਨੇ ਕਿ ਫਿਲਹਾਲ ਡਰਨ ਦੀ ਜ਼ਰੂਰਤ ਨਹੀਂ ਹੈ, ਕਿਸੇ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਹਜੇ ਘੱਗਰ ਜਿਹੜਾ ਹੈਗਾ ਡੇਂਜਰ ਮਾਰਕ ਤੋਂ 4 ਫੀਟ ਥੱਲੇ ਵੀ ਹੈ ਅਤੇ ਪਿੱਛੋਂ ਪਾਣੀ ਜਿਹੜਾ ਹੈਗਾ ਉਹ ਰਿਸੀਡ ਹੋਣਾ ਸ਼ੁਰੂ ਹੋ ਗਿਆ ਅਤੇ ਆਪਣਾ ਮੈਨੂੰ ਉਮੀਦ ਹੈ ਕਿ ਅਗਲੇ 12 ਘੰਟਿਆਂ ਦੇ ਵਿੱਚ ਇੱਥੇ ਵੀ ਪਾਣੀ ਜਿਹੜਾ ਹੈਗਾ ਉਹ ਰਿਸੀਡ ਹੋਣਾ ਸ਼ੁਰੂ ਹੋ ਜੂਗਾ। ਕਾਬਲੇ ਗੌਰ ਹੈ ਕਿ ਪਿਛਲੇ ਸਾਲ ਘੱਗਰ ਨੇ ਹੀ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਤਬਾਹੀ ਮਚਾਈ ਸੀ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਕੋਲਕਾਤਾ ਦੇ ਵਿੱਚ ਮਹਿਲਾ ਡਾਕਟਰ ਦੇ ਰੇਪ ਅਤੇ ਕਤਲ ਮਾਮਲੇ ਨੂੰ ਲੈ ਕੇ ਚੰਡੀਗੜ੍ਹ ਦੇ PGI 'ਚ ਡਾਕਟਰਾਂ ਨੇ ਹੜਤਾਲ ਕੀਤੀ ਅਤੇ ਡਾਕਟਰ ਰੋਸ ਮਾਰਚ ਕੱਢਦੇ ਹੋਏ PGI ਡਾਇਰੈਕਟਰ ਦੇ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਗਏ ਜਿੱਥੇ ਉਹਨਾਂ ਨੇ ਕੋਲਕਾਤਾ ਮਾਮਲੇ 'ਚ ਮੁਲਜ਼ਮਾਂ ਦੇ ਖਿਲਾਫ ਸਖ਼ਤ ਕਾਰਵਾਈ ਦੀ ਮੰਗ ਕੀਤੀ ਹੈ ਅਤੇ ਹਮ ਹੋਂਗੇ ਕਾਮਯਾਬ ਗਾਣਾ ਵੀ ਗਾਉਂਦੇ ਹੋਏ ਨਜ਼ਰ ਆਏ। ਹਾਲਾਂਕਿ ਮਾਮਲਾ CBI ਨੂੰ ਸੌਂਪ ਦਿੱਤਾ ਗਿਆ। CBI ਜਿਹੜਾ RG ਕਰਨ ਮੈਡੀਕਲ ਕਾਲਜ ਹੈ ਜਿੱਥੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਉੱਥੇ CBI ਦੀ ਟੀਮ ਪਹੁੰਚ ਵੀ ਗਈ, ਪਰ ਇਸ ਸਭ ਦੇ ਵਿਚਾਲੇ ਪ੍ਰੋਟੈਕਸ਼ਨ ਐਕਟ ਬਣਾਉਣ ਦੀ ਮੰਗ ਵੀ ਡਾਕਟਰਾਂ ਦੇ ਵੱਲੋਂ ਕੀਤੀ ਜਾ ਰਹੀ।
ਤਾਂ ਅਜਿਹੀ ਘਟਨਾ ਵਾਪਰੀ ਹੈ ਕੋਲਕਾਤਾ ਦੇ ਵਿੱਚ, ਜਿਸ ਨੇ ਪੂਰੇ ਦੇਸ਼ ਨੂੰ ਹਿਲਾ ਕੇ ਰੱਖ ਦਿੱਤਾ ਹੈ। ਜਿਸ ਤਰੀਕੇ ਨਾਲ ਉਸ ਲੜਕੀ ਨਾਲ ਰੇਪ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਅਤੇ ਫਿਰ ਕਤਲ ਕਰ ਦਿੱਤਾ ਗਿਆ। 2012 ਦਾ ਨਿਰਭਯਾ ਕਾਂਡ ਇੱਕ ਵਾਰ ਸਭ ਦੇ ਜ਼ਹਿਨ 'ਚ ਤਾਜ਼ਾ ਹੋ ਗਿਆ। ਖੈਰ, ਜਦੋਂ ਪੂਰੇ ਦੇਸ਼ ਦੇ ਡਾਕਟਰ ਸੜਕਾਂ ਦੇ ਉੱਤੇ ਉਤਰਨ, ਫਿਰ ਫਰਕ ਤਾਂ ਪੈਂਦਾ। ਹੁਣ ਅੱਗੇ ਵਧਦਿਆਂ ਤਰਨ ਤਾਰਨ ਪੁਲਿਸ ਨੇ ਚੌੜਾ ਸਾਹਿਬ ਦੇ ਵਿੱਚ ਮੋਬਾਈਲ ਦੁਕਾਨਦਾਰ ਤੋਂ ਰੰਗਦਾਰੀ ਮੰਗਣ ਵਾਲੇ ਗੈਂਗਸਟਰ ਲਖਬੀਰ ਲੰਡਾ ਦੇ ਇੱਕ ਗੁਰਗੇ ਨੂੰ ਗ੍ਰਿਫਤਾਰ ਕੀਤਾ। ਮਾਮਲਾ 2 ਜੁਲਾਈ ਦਾ ਹੈ। ਬਾਈਕ ਦੇ ਉੱਤੇ ਸਵਾਰ ਦੋ ਗੈਂਗਸਟਰਾਂ ਨੇ ਮੋਬਾਈਲ ਦੁਕਾਨਦਾਰ ਦੇ ਉੱਤੇ ਗੋਲੀਆਂ ਚਲਾ ਦਿੱਤੀਆਂ ਸੀ ਅਤੇ 10 ਲੱਖ ਰੁਪਏ ਦੀ ਰੰਗਦਾਰੀ ਮੰਗੀ ਸੀ। ਪੁਲਿਸ ਨੇ ਇਸ ਮਾਮਲੇ 'ਚ ਬਾਈਕ ਚਲਾ ਰਹੇ ਗੈਂਗਸਟਰ ਸੋਹਨ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਇੱਕ ਦੋਸ਼ੀ ਜਿਹੜਾ ਕਿ ਮੋਟਰਸਾਈਕਲ ਚਲਾ ਕੇ ਗਿਆ ਸੀ, ਉਦੋਂ ਸੋਹਨ ਸਿੰਘ ਵਾਸੀ ਚੌਧਰੀ ਵਾਲਾ ਨਸ਼ਹਿਰਾ ਪੁਲਿਸ ਨੇ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕਰਕੇ ਦੋਸ਼ੀ ਕੋਲੋਂ ਇੱਕ ਦੇਸੀ 315 ਬੋਲਟ ਦਾ ਪਿਸਤੌਲ ਸਮੇਤ 2 ਕਾਰਤੂਸ ਬਰਾਮਦ ਕੀਤੇ ਨੇ। ਸੋਹਨ ਸਿੰਘ ਨੇ ਪੁਲਿਸ ਪੁੱਛਗਿੱਛ ਦੇ ਵਿੱਚ ਕਈ ਨਾਮ ਦੱਸੇ ਨੇ। ਇਹਨਾਂ ਦੇ ਵਿੱਚੋਂ ਇੱਕ ਗੋਲੀ ਚਲਾਉਣ ਵਾਲਾ ਅਤੇ ਦੂਜਾ ਰੇਕੀ ਕਰਨ ਵਾਲਾ ਵੀ ਸ਼ਾਮਿਲ ਹੈ। ਦੂਜੇ ਵੀ ਦੋਸ਼ੀਆਂ ਦੇ ਨਾਂ ਲਏ ਨੇ, ਜਿਨ੍ਹਾਂ ਨੇ ਇਹਨਾਂ ਨੂੰ ਲੋਜਿਸਟਿਕ ਸਪੋਰਟ ਦਿੱਤੀ ਸੀ, ਕਿਸੇ ਨੇ ਰੈਕੀ ਕੀਤੀ ਸੀ, ਕਿਸੇ ਨੇ ਕੱਪੜੇ ਵਗੈਰਾ ਚੇਂਜ ਕਰਾਏ। ਸਾਰੇ ਆਪਾਂ ਇਹੋ ਜਿਹੇ ਦੋਸ਼ੀ ਨਾਮਜ਼ਦ ਕੀਤੇ ਨੇ ਅਤੇ ਉਹਨਾਂ ਨੂੰ ਆਪਾਂ ਜਲਦੀ ਗ੍ਰਿਫਤਾਰ ਕਰਕੇ ਉਹਨਾਂ ਨੂੰ ਜੇਲ੍ਹ ਸਲਾਖਾ ਪਿੱਛੇ ਬੰਦ ਕਰਾਂਗੇ। ਪੁਲਿਸ ਇਸ ਮਾਮਲੇ 'ਚ ਬਾਕੀ ਮੁਲਜ਼ਮਾਂ ਦੀ ਭਾਲ ਕਰ ਰਹੀ ਹੈ ਅਤੇ ਦਾਅਵਾ ਕਿ ਛੇਤੀ ਸਾਰੇ ਗ੍ਰਿਫਤਾਰ ਕਰ ਲਏ ਜਾਣਗੇ। ਹੁਣ ਅਗਲੀ ਖਬਰ ਦਾ ਰੁੱਖ ਕਰਦੇ ਹਾਂ ਤੇ ਅਗਲੀ ਖਬਰ ਹੈ ਖੇੜੀ ਵਾਲੇ ਬਾਬੇ ਦੇ ਨਾਲ ਜੁੜੀ ਹੋਈ। ਗ੍ਰਿਫਤਾਰ ਕਰ ਲਿਆ ਗਿਆ ਖੇੜੀ ਵਾਲਾ ਬਾਬਾ। ਚੰਡੀਗੜ੍ਹ ਪੁਲਿਸ ਨੇ ਖੇੜੀ ਵਾਲੇ ਬਾਬੇ ਨੂੰ ਗ੍ਰਿਫਤਾਰ ਕੀਤਾ ਹੈ ਔਰ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਹੈਂਡਓਵਰ ਕਰ ਦਿੱਤਾ ਗਿਆ। ਇਸ ਸਮੇਂ ਅਹਿਮ ਖਬਰ ਹੈ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਦੇ ਹਾਂ। ਖੇੜੀ ਵਾਲੇ ਬਾਬੇ ਨੂੰ ਹਸਪਤਾਲ ਤੋਂ ਛੁੱਟੀ ਮਿਲੀ ਸੀ। ਹਸਪਤਾਲ ਤੋਂ ਛੁੱਟੀ ਮਿਲਣ ਤੋਂ ਬਾਅਦ ਨਾਲ ਦੀ ਨਾਲ ਚੰਡੀਗੜ੍ਹ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਔਰ ਫਿਰ ਉਸ ਤੋਂ ਬਾਅਦ ਫਤਿਹਗੜ੍ਹ ਸਾਹਿਬ ਦੀ ਪੁਲਿਸ ਨੂੰ ਹੈਂਡਓਵਰ ਕਰ ਦਿੱਤਾ ਗਿਆ। ਕਾਬਲੇ ਗੌਰ ਹੈ ਕਿ ਸਹੁਰੇ ਪਰਿਵਾਰ ਦੇ ਨਾਲ ਕੁੱਟਮਾਰ ਦਾ ਇਹ ਪੂਰਾ ਮਾਮਲਾ ਹੈ, ਜਿਸ ਦੇ ਵਿੱਚ ਖੇੜੀ ਵਾਲਾ ਬਾਬਾ ਇਹ ਜ਼ਖਮੀ ਹੋਇਆ ਸੀ, ਫਿਰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਚੰਡੀਗੜ੍ਹ ਦੇ ਵਿੱਚ ਅਤੇ ਹੁਣ ਹਸਪਤਾਲ ਤੋਂ ਜਿਵੇਂ ਹੀ ਛੁੱਟੀ ਹੋਈ ਜਾ ਕੇ ਪੁਲਿਸ ਪਹੁੰਚ ਗਈ ਅਤੇ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਚੰਡੀਗੜ੍ਹ ਪੁਲਿਸ ਨੇ ਅਤੇ ਫਿਰ ਹੈਂਡਓਵਰ ਕਰ ਦਿੱਤਾ ਫਤਿਹਗੜ੍ਹ ਸਾਹਿਬ ਪੁਲਿਸ ਨੂੰ। ਅਗਲੀ ਖਬਰ ਦਾ ਰੁੱਖ ਕਰਦੇ ਪਠਾਨਕੋਟ ਅੰਮ੍ਰਿਤਸਰ ਹਾਈਵੇ ਦੇ ਉੱਤੇ ਪਿੰਡ ਬਾਰਠ ਸਾਹਿਬ ਦੇ ਕੋਲ ਐਲਪੀਜੀ ਦੇ ਨਾਲ ਭਰਿਆ ਇੱਕ ਟੈਂਕਰ ਪਲਟ ਗਿਆ। ਉਸ ਦੀਆਂ ਕੁਝ ਤਸਵੀਰਾਂ ਦਿਖਾਉਂਦੇ ਹਾਂ। ਟੈਂਕਰ ਦੇ ਅੱਗੇ ਅਚਾਨਕ ਦੇ ਨਾਲ ਇੱਕ ਅਵਾਰਾ ਪਸ਼ੂ ਆ ਗਿਆ, ਜਿਸ ਕਾਰਨ ਗੈਸ ਟੈਂਕਰ ਸੜਕ ਦੇ ਵਿਚਾਲੇ ਹੀ ਪਲਟ ਗਿਆ। ਟੈਂਕਰ ਚਾਲਕ ਨੂੰ ਗੰਭੀਰ ਸੱਟਾਂ ਲੱਗੀਆਂ। ਉੱਥੋਂ ਅੱਗੇ ਆਇਆ ਇਸ ਜਗ੍ਹਾ ਦਾ ਯਕਦਮ ਹੀ ਡੰਗਰ ਆ ਗਏ, ਗੱਡੀ ਫਿਰ ਰੁਕ ਗਈ ਨਾ, ਇਨਵਰਟਰ ਵੀ ਚੜ ਗਈ ਗੱਡੀ। ਹਾਦਸੇ ਤੋਂ ਬਾਅਦ ਪੁਲਿਸ ਵੀ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਹਾਈਵੇ ਦੇ ਉੱਤੇ ਆਵਾਜਾਈ ਨੂੰ ਬਹਾਲ ਕਰਵਾਇਆ। ਗੈਸ ਦਾ ਇੱਕ ਟੈਂਕਰ ਜਿਹੜਾ ਹੈ ਭਰਿਆ ਲੋਡ ਸੀਗਾ, ਇਹ ਆ ਰਿਹਾ ਸੀ ਅਚਾਨਕ ਇੱਥੇ ਆ ਕੇ ਬਾਠ ਸਾਹਿਬ ਦੇ ਗੇਟ ਦੇ ਅੱਗੇ, ਇਹਦਾ ਸੰਤੁਲਨ ਜਿਹੜਾ ਉਹ ਵਿਗੜ ਗਿਆ ਅਤੇ ਡਰਾਈਵਰ ਦੀ ਨਾ ਝੋਕ ਲੱਗ ਗਈ ਅਤੇ ਉਸ ਤੋਂ ਇਹ ਵੱਖ ਹੋ ਕੇ ਇੱਥੇ ਡਿੱਗ ਗਿਆ। ਐਸ ਐਸ ਟੀਮ ਜਿਹੜੀ ਆ ਸਾਡੀ ਮੌਕੇ 'ਤੇ ਪਹੁੰਚ ਕੇ ਆਵਾਜਾਈ ਜਿਹੜੀ ਆ ਬਹਾਲ ਕੀਤੀ ਹੈ। ਰਾਹਤ ਦੀ ਗੱਲ ਰਹੀ ਕਿ ਕੋਈ ਵੱਡਾ ਹਾਦਸਾ ਜਾਂ ਜਾਨੀ ਨੁਕਸਾਨ ਤੋਂ ਬਚਾ ਰਿਹਾ। ਟੈਂਕਰ ਐਲਪੀਜੀ ਦੇ ਨਾਲ ਭਰਿਆ ਸੀ ਤੇ ਇੱਕ ਚਿੰਗਿਆੜੀ ਵੀ ਭੜਕਦੀ ਤਾਂ ਵੱਡਾ ਹਾਦਸਾ ਵਾਪਰ ਸਕਦਾ ਸੀ। ਪਰ ਰਾਹਤ ਦੀ ਗੱਲ ਰਹੀ ਕਿ ਇੱਥੇ ਕੋਈ ਇਸ ਤਰੀਕੇ ਦੀ ਘਟਨਾ ਨਹੀਂ ਵਾਪਰੀ। ਉਧਰ ਜ਼ਰੂਰ ਇੱਕ ਵਾਰੀ ਹਫੜਾ ਦਫੜੀ ਤਾਂ ਜ਼ਰੂਰ ਪ੍ਰਸ਼ਾਸਨ ਦੇ ਲਈ ਮਚ ਗਈ ਸੀ। ਹੁਣ ਅੱਗੇ ਵੱਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ ਤੇ ਸਵਾਲ ਦਾ ਜਵਾਬ ਤੁਹਾਡੇ ਨਾਲ ਸਾਂਝਾ ਕਰਨ ਦਾ ਸਮਾਂ ਹੈ। ਪਹਿਲਾਂ ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਓਲੰਪਿਕ ਦੇ ਨਾਲ ਜੁੜਿਆ ਹੋਇਆ ਸਵਾਲ ਪੁੱਛਿਆ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਲ ਮੁਲਾਕਾਤ ਕੀਤੀ ਸਾਰੇ ਓਲੰਪਿਕ ਪਲੇਅਰਸ ਨੇ ਜਿਹੜੇ ਭਾਰਤ ਦੀ ਨੁਮਾਇੰਦਗੀ ਪੈਰਿਸ ਓਲੰਪਿਕ ਦੇ ਵਿੱਚ ਕਰ ਰਹੇ ਸੀ।
ਤੇ ਸਵਾਲ ਕਿ ਓਲੰਪਿਕ ਦੇ ਵਿੱਚ ਸਭ ਤੋਂ ਵੱਧ ਗੋਲਡ ਮੈਡਲ ਕਿਹੜੇ ਦੇਸ਼ ਦੇ ਕੋਲ ਨੇ, ਚਾਰ ਆਪਸ਼ਨਸ ਤੁਹਾਡੇ ਸਾਹਮਣੇ ਰੱਖੀਆਂ, ਸਹੀ ਜਵਾਬ ਕੀ ਹੈ ਉਹ ਦੱਸਾਂਗੇ। ਸਹੀ ਜਵਾਬ ਹੈ ਆਪਸ਼ਨ ਏ ਅਮੈਰੀਕਾ। ਜੀ, ਓਲੰਪਿਕ ਖੇਡਾਂ ਦਾ ਇਤਿਹਾਸ 1896 ਤੋਂ ਸ਼ੁਰੂ ਹੋਇਆ। 1896 'ਚ ਪਹਿਲੀ ਵਾਰ ਓਲੰਪਿਕਸ ਹੋਈਆਂ ਸੀ ਅਤੇ ਅਮੈਰੀਕਾ ਨੇ ਸਭ ਤੋਂ ਜ਼ਿਆਦਾ ਹੁਣ ਤੱਕ 1100 ਤੋਂ ਜ਼ਿਆਦਾ ਗੋਲਡ ਮੈਡਲ ਜਿੱਤ ਕੇ ਆਪਣਾ ਦਬਾਅ ਬਣਾਇਆ ਹੋਇਆ। ਗੋਲਡ ਮੈਡਲ ਜਿੱਤਣ ਦੇ ਮਾਮਲੇ 'ਚ ਦੂਜੇ ਨੰਬਰ ਦੇ ਉੱਤੇ ਰੂਸ ਹੈ, ਜਿਸ ਦੇ 385 ਗੋਲਡ ਮੈਡਲ ਨੇ। ਪੈਰਿਸ ਓਲੰਪਿਕ 2024 ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਚੀਨ ਨੇ 263। ਪੈਰਿਸ ਓਲੰਪਿਕ ਤੋਂ ਪਹਿਲਾਂ ਚੀਨ ਨੇ 263 ਗੋਲਡ ਮੈਡਲ ਜਿੱਤੇ ਸਨ। ਹੁਣ ਓਲੰਪਿਕ ਦੇ ਵਿੱਚ ਚੀਨ ਨੇ 40 ਗੋਲਡ ਮੈਡਲ ਜਿੱਤੇ ਅਤੇ ਕੁੱਲ 91 ਮੈਡਲ ਜਿੱਤੇ। ਚੀਨ ਓਲੰਪਿਕ ਦੇ ਵਿੱਚ 300 ਮੈਡਲ ਦਾ ਅੰਕੜਾ ਪਾਰ ਕਰਨ ਵਾਲਾ ਚੌਥਾ ਦੇਸ਼ ਬਣਿਆ ਔਰ ਅਮਰੀਕਾ ਦੇ ਕੋਲ 1108 ਗੋਲਡ ਮੈਡਲ। ਅਤੇ ਹੁਣ ਗੱਲ ਇਤਿਹਾਸ ਦੀ, 15 ਅਗਸਤ ਦਾ ਇਤਿਹਾਸ ਕੀ ਕੁਝ ਕਹਿੰਦਾ ਉਸਦਾ ਜ਼ਿਕਰ ਕਰਾਂਗੇ। ਇੱਕ ਇਤਿਹਾਸ ਮਾਣਮੱਤਾ ਸਾਡੇ ਦੇਸ਼ ਦਾ, ਆਜ਼ਾਦੀ ਦਿਹਾੜਾ 15 ਅਗਸਤ ਨੂੰ ਸੈਲੀਬ੍ਰੇਟ ਅਸੀਂ ਕਰਦੇ ਹਾਂ, ਪੂਰਾ ਦੇਸ਼ ਸੈਲੀਬ੍ਰੇਟ ਕਰ ਰਿਹਾ ਅਤੇ ਇਸ ਦੇ ਨਾਲ ਪਿੰਨ ਕੋਡ ਲਾਗੂ ਕੀਤਾ ਗਿਆ ਸੀ। 15 ਅਗਸਤ 1947 ਨੂੰ ਅੰਗਰੇਜ਼ਾਂ ਦੀ ਲੰਬੀ ਗੁਲਾਮੀ ਤੋਂ ਬਾਅਦ ਭਾਰਤ ਆਜ਼ਾਦ ਹੋਇਆ ਅਤੇ 15 ਅਗਸਤ ਦੀ ਤਰੀਕ ਭਾਰਤੀ ਡਾਕ ਸੇਵਾ ਦੇ ਇਤਿਹਾਸ ਦੇ ਵਿੱਚ ਵੀ ਇੱਕ ਖਾਸ ਵਜ੍ਹਾ ਨਾਲ ਦਰਜ ਹੈ। 1972 ਦੇ ਵਿੱਚ 15 ਅਗਸਤ ਦੇ ਹੀ ਦਿਨ ਪੋਸਟਲ ਇੰਡੈਕਸ ਨੰਬਰ ਯਾਨੀ ਕਿ ਪਿੰਨ ਕੋਡ ਲਾਗੂ ਕੀਤਾ ਗਿਆ। ਅੱਜ ਭਾਰਤ ਦੇ ਵਿੱਚ ਦੁਨੀਆ ਦਾ ਸਭ ਤੋਂ ਵੱਡਾ ਡਾਕ ਨੈਟਵਰਕ ਹੈ ਅਤੇ ਪੂਰੇ ਦੇਸ਼ ਦੇ ਵਿੱਚ ਤਕਰੀਬਨ 1.5 ਲੱਖ ਪੋਸਟ ਆਫਿਸ ਨੇ। ਪਿੰਨ ਕੋਡ ਜਿਵੇਂ ਤੁਸੀਂ, ਮੈਂ ਪੰਜਾਬ ਦਾ ਜ਼ਿਕਰ ਕਰਾਂ ਤਾਂ ਪੰਜਾਬ ਦੇ ਮੋਸਟਲੀ 14 ਨੰਬਰ ਤੋਂ ਤੁਹਾਨੂੰ ਪਿੰਨ ਕੋਡ ਜਿਹੜੇ ਸਟਾਰਟ ਹੁੰਦੇ ਨੇ ਉਹ ਨਜ਼ਰ ਆਉਣਗੇ। ਕੋਈ 140, ਕੋਈ 141, ਕੋਈ 142, ਇਸ ਤਰੀਕੇ ਨਾਲ ਕੁਝ ਥਾਵਾਂ ਦੇ ਉੱਤੇ 15 ਤੋਂ ਸਟਾਰਟ ਹੁੰਦੇ ਨੇ ਪਿੰਨ ਕੋਡ। ਬਹੁਤ ਸਾਰੀਆਂ ਜਿਵੇਂ ਚੰਡੀਗੜ੍ਹ ਦਾ ਪਿੰਨ ਕੋਡ 16 ਨੰਬਰ ਤੋਂ ਸਟਾਰਟ ਹੁੰਦਾ ਹੈ ਤਾਂ ਇਸ ਦੇ ਨਾਲ ਜਿਹੜੀ ਡਾਕ ਹੈ ਉਹ ਪਹੁੰਚਾਉਣੀ ਆਸਾਨ ਹੁੰਦੀ ਹੈ ਪੂਰੇ ਵਿਭਾਗ ਦੇ ਲਈ, ਇਸ ਕਰਕੇ ਪਿੰਨ ਕੋਡ ਵੀ ਇਸ ਇੱਕ ਤਰੀਕੇ ਨਾਲ ਰੱਖੇ ਗਏ। ਅਤੇ ਹੁਣ ਅੱਗੇ ਵੱਧਦੇ ਹਾਂ ਅਤੇ ਗੱਲ ਹੋਵੇਗੀ ਨਿਊਜ਼ 18 ਪੰਜਾਬ ਦੀ ਮੁਹਿੰਮ ਦੀ। ਨਿਊਜ਼ 18 ਪੰਜਾਬ ਨੇ ਮੁਹਿੰਮ ਸ਼ੁਰੂ ਕੀਤੀ ਹੋਈ ਹੈ ਕਿ ਵੱਧ ਤੋਂ ਵੱਧ ਲੋਕ ਬੂਟੇ ਲਗਾਉਣ ਔਰ ਬੂਟੇ ਲਗਾਉਂਦਿਆਂ ਦੀਆਂ ਤਸਵੀਰਾਂ ਸਾਡੇ ਕੋਲ ਪਹੁੰਚ ਰਹੀਆਂ ਨੇ ਵੱਖ ਵੱਖ ਥਾਵਾਂ ਤੋਂ ਔਰ ਕੁਝ ਵੀਡੀਓ ਜਿਹੜੀਆਂ ਸਾਡੇ ਕੋਲ ਪਹੁੰਚੀਆਂ ਨੇ ਉਹ ਤੁਹਾਨੂੰ ਦਿਖਾ। ਲੋਕੋ ਲਾਓ ਰੁੱਖ ਮਿਲਣਗੇ ਸੁੱਖ, ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ। ਇੱਕ ਰੁੱਖ ਸੋ ਸੁੱਖ, ਇੱਕ ਰੁੱਖ ਨਾਲ ਫਰਕ ਤਾਂ ਪੈਂਦਾ ਹੈ। ਤਾਂ ਬਹੁਤ ਸਾਰੀਆਂ ਵੀਡੀਓ ਸਾਡੇ ਕੋਲ ਪਹੁੰਚ ਰਹੀਆਂ ਨੇ ਸਾਡੇ ਦਰਸ਼ਕਾਂ ਦੀਆਂ, ਜਿਨ੍ਹਾਂ ਦੇ ਵੱਲੋਂ ਇਹ ਰੁੱਖ ਲਗਾਏ ਜਾ ਰਹੇ ਨੇ। ਖਾਸ ਇਹ ਵੀ ਹੈ ਕਿ ਬਹੁਤ ਸਾਰੀ ਈਵੈਂਟਸ ਦੇ ਦੌਰਾਨ ਵੀ, ਇੱਕ ਤਾਂ ਲੋਕ ਖੁਦ ਲਗਾ ਰਹੇ ਨੇ ਜਿਵੇਂ ਇੱਕ ਵੀਡੀਓ ਤੁਸੀਂ ਦੇਖੀ ਹੁਸ਼ਿਆਰਪੁਰ ਤੋਂ ਕਿ ਉਹ ਤੀਆਂ ਦੇ ਤਿਉਹਾਰ ਦੇ ਮੌਕੇ ਉੱਤੇ ਰੁੱਖ ਲਗਾ ਰਹੇ ਨੇ। ਜਦੋਂ ਇਸ ਤਰੀਕੇ ਨਾਲ ਕੋਈ ਈਵੈਂਟ ਹੋਵੇ, ਕੋਈ ਸਮਾਗਮ ਹੋਵੇ, ਉਸ ਦੌਰਾਨ ਵੀ ਰੁੱਖ ਲਗਾਉਣਾ ਸਾਨੂੰ ਯਾਦ ਰਹੇ, ਫਿਰ ਫਰਕ ਤਾਂ ਪੈਂਦਾ। ਫਿਲਹਾਲ ਦੇ ਲਈ ਮੈਨੂੰ ਇਜਾਜ਼ਤ ਦਿਓ, ਤੁਸੀਂ ਜੁੜੇ ਰਹੋ ਨਿਊਜ਼ 18 ਪੰਜਾਬ ਹਰਿਆਣਾ ਦੇ ਨਾਲ। ਧੰਨਵਾਦ।